सब्सक्राइब बटन से क्लिक करो ते बैल आइकन से क्लिक करना ना भूलो ट्रूमैन दी खबर सब तो पहला देखने लई। पार्लीमेंट बैठ के इस बार किसानों के मुद्दे से बहस चली तो मैं जोर शोर ने कहा कि शर्म करो इतने बैठे चर्चा करी जाने इतने बैठे बिल पास करी जाने इतने बैठे डिबेटा करी जाने जिदा उगाया होया अनाज खाने जिदा उगाया होया फ्रूट सब्जियां खाने जिंद उगाई हुई खंड खाते हो वह आप सरपास खान लग गया। किसान हर रोज तीन चार की एवरेज है अज के खबर पढ़ लियो तीन को कल जो लंघ गया उसका पढ़ लियो कल जो होगा उसका पढ़ लियो मजाक बना लिया कि इन्होंने कोई कुछ दे नहीं की क्या सी कैप्टन साहब ने सारा कर्जा माफ करा भावे बैंक का होगा मैं आके लावे कहा ना थोड़े तो फार्म भराए सी थोनू एक कार्ड जहा भी दिता सी हम तो लगे कार्ड जी बन गया लिया पा लिया माता आई सी ना मुकर गए कहते जी पांच किलो तो थले माफ करा वह भी दो लख तो थले करा वह भी कह कॉरपोरेट सोसायटिया करा बैंक का भी कह शर्त फसली करजे माफ करा यानी कि जे किसी गरीब ने कर्जा लेके धी का विह करता उन्होंने कर्जा नहीं मनणगे क्योंकि फसली कर्जा नहीं है कहते जे किसी गरीब ने जमीन का नंबर देके या कर्जा लेके सिर तो छत पाली दो खान छत ले कर्जा नहीं मनिया जाऊगा भी जे किसी गरीब ने अपने जवाक की पढ़ाई वास्ते फीस भरती वह भी नहीं कर्जा मनेगा दसो फिर जाना किधर हो जाना कितो की किया ने की कहते हैं कहते पांच किले वाला छोटा किसान है पांच किले तो थले वाले सारे छोटे किसान का माफ कर साढ़े पांच वाला बड़ा हो गया है साढ़े पांच वाला बड़ा हो गया छे वाला किसान तो आपको बहुत बड़ा हो गया है इतने पंद्रह पंद्रह बीह किले वाला गुजारा मसा चलता जी सो वीरो वो तो बागला च नहीं नौ सौ तो अपने को नौ सौ टिकरिया ही गिनी जाती ये सारे आपस के रले हुए ने खुद ने वादे करके हम मुकर गए उन्नी करते मैं फिर कई अंग सुधा तो फिर चिट्टी मक्खी नरमा खा गई सी पिछली बार मक्खी ने घट खाधा सी तोता सिंह ने ज्यादा खाधा सी नकली दवाइया स्प्रेयां पढ़ना अखबार फिर की आ गई सर नकली दवाइया अच फिर तक कल तू आ गया ना ठीक कुछ नहीं बदलिया पगड़ के रंग बदलो ने बस अज इस तरह मेरे सामने दस रेत गंदी ये होंगे सी हूं आ गए राणे राणे राजे राणे आ गए हमें कुछ नहीं बदलिया उन्हें जो बदले बस चल रही ने कोई एक बस हाटी हो नुकसान पता लगता कैप्टन साहब जिथे जसलो करी जाते तो दस किले की बाही ने जिमीदार नरमा बाही आने की कसूर कहते हैं काली करते हैं कैप्टन साहब कहने गए ने कि किसान काली करते हैं भी बढ़िया नहीं खरीद जो किसान कह लगे जाने बिल्कुल उही गल है जी घूम करने कही थी बठिंडे कहते सपने नहीं करने आ चावर विरोधी अंदोलन छेड़ा चावर विरोधी अकाली दल दस साल चावर जेड़ा किया साहब का कौन कितों लगी जी बेरोजगार मुंडे कुट कुट के लाशा पातिया चुनिया लाती पगड़ा ढाती गुरु साहब देदगियां होनी गोलियां चलाती संगत से किसान यूनियन आए कुटे मलुका आया उन्हें हाथी कुटता रहा है बेरोजगारों पुलिसा गां मां पर लगी वह जबर नहीं सी केंद्र मार्च करते चुप कर सुनो गल कर यह सब उचले हुए ने कहते असि तेरे वास्ते रास्ता बनाता हूँ कैप्टन साहब कहते मेरे तो छद बादल साहब ने समझौता होया
ਪੰਜ ਸਾਲ ਚ ਉਹ ਭੱਠਾ ਬਿਠਾ ਕੇ ਜਾਊ ਕਾਂਗਰਸ ਦਾ ਕਿ ਤੇਰਾ ਮੁੰਡਾ ਆਪੀ ਬਣ ਜੂਗਾ ਮਸਤਾਨ, ਕਾਂਗਰਸ ਨੂੰ ਖਤਮ ਕਰ ਦੂਗਾ। ਉਹ ਬੈਠੇ ਕੋਈ ਕਿਸੇ ਦਾ ਕੰਮ ਨਹੀਂ ਹੋ ਰਿਹਾ, ਬੇਰੁਜ਼ਗਾਰ ਹੋ ਗਏ ਜਿਵੇਂ ਟੈਂਕੀਆਂ 'ਚ ਚੜੇ ਬੈਠੇ। ਹੁਣ ਕਹਿੰਦੇ ਪੰਜਾਬ ਦੀਆਂ ਸਾਰੀਆਂ ਟੈਂਕੀਆਂ 'ਤੇ ਪੰਜਾਬ ਸਰਕਾਰ ਨੇ ਕਬਜ਼ਾ ਕੀਤਾ, ਪੰਜਾਬ ਸਰਕਾਰ ਪੰਜਾਬ ਦੀਆਂ ਸਾਰੀਆਂ ਟੈਂਕੀਆਂ 'ਤੇ ਕੰਡਿਆਂ ਵਾਲੀ ਤਾਰ ਲਾਵਾਂਗੇ। ਕਹਿੰਦੇ ਲਓ ਵੀ ਉਹ ਚੜ੍ਹਨ ਜਾ ਮਸਤਾਨ, ਆਏ ਹੱਕਾਂ ਲਓਗੇ ਤੁਸੀਂ? ਆ ਭਾਰਤੀ ਕਿਸਾਨ ਯੂਨੀਅਨ ਵਾਲੇ ਫਿਰਦੇ ਨੇ, ਫਿਰ ਦੁਆਰੇ ਧਰਨੇ ਨੇ 22 ਤਰੀਕ ਨੂੰ 23 ਪਿੱਛੇ, ਫਿਰ ਉਹੀ ਹਾਲਤ ਹੈ। ਕੁਛ ਨਹੀਂ ਬਦਲ, ਇਹਨਾਂ ਦੀਆਂ ਸਰਕਾਰਾਂ ਬਦਲ ਜਾਂਦੀਆਂ ਨੇ, ਆਪਣੇ ਕਿਸਮਤਾਂ ਨਹੀਂ ਬਦਲਦੀਆਂ। ਸੋ ਮੈਂ ਲੋਕ ਸਭਾ ਦੇ ਵਿੱਚ ਇਸ ਵਾਰ ਅਰੁਣ ਜੇਤਲੀ ਨੂੰ ਪੁੱਛਿਆ ਕਿ ਚਿੱਟ ਫੰਡ ਕੰਪਨੀਆਂ ਦਾ ਪੈਸਾ ਕਿੱਥੇ ਹੈ? ਉਹ ਕਿਤੇ ਧਰਤੀ ਦੇ ਡੱਬਿਆਂ ਦਾ ਨਹੀਂ ਆਇਆ ਤਾਂ ਕਿਸੇ ਨੇ ਕਿਸੇ ਥਰੂ ਕਿਸੇ ਤਰੀਕੇ ਨਾਲ ਸਿਸਟਮ 'ਚ ਹੀ ਹੋਊਗਾ, ਉਹ ਕਿੱਥੇ ਹੈ? ਕਹਿੰਦੇ ਜੀ ਅੱਗੇ ਸਜ਼ਾ ਹੋਊਗੀ, ਉਹ ਕਾਨੂੰਨ ਕਾਰਵਾਈ ਕਰ ਰਿਹਾ। ਮੈਂ ਕਿਹਾ ਜੀ ਸਜ਼ਾ ਦੇ ਦਿਓ, ਚਲੋ ਕਰਾਉਣ ਵਾਲੇ ਨੂੰ ਫੜ ਲਓ, ਉਹਨੂੰ ਦੂਜਿਆਂ ਨੂੰ ਫੜ ਲਓ, ਪਰਲ ਵਾਲੇ ਨੂੰ। ਉਹਨੇ ਲੋਕਾਂ ਨੂੰ ਕਿਹਾ ਹੋਇਆ ਜੀ ਸਜ਼ਾ ਦਾ, ਉਹਨਾਂ ਦੀ ਪ੍ਰੋਪਰਟੀ ਉਹਨੇ ਜ਼ਮੀਨਾਂ ਜ਼ਬਤ ਕਰਕੇ ਵੇਚ ਕੇ ਲੋਕਾਂ ਦੇ ਪੈਸੇ ਮੋੜੋ, ਫਿਰ ਤਾਂ ਉਹਨੂੰ ਛੱਡ ਦਿਓ, ਅਸੀਂ ਕੀ ਕਰਾਉਣਾ ਉਹ ਤੋਂ? ਤਾਂ ਸਾਡੀ ਜਿਹੜੀ ਕਿਰਤ ਦੀ ਕਮਾਈ ਲੈ ਗਿਆ ਉਹ ਤਾਂ ਮੁੜਵਾਓ। ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ ਸਭ ਲੜੇ ਹੋਏ ਨੇ, ਸੁਖਬੀਰ ਬਾਦਲ ਹੋਈ ਵਾਰਡ ਕਾਊਂਟਰ ਉਹਦੇ ਰਹਿ ਗਏ ਬਾਦਲ ਦਾ, ਉਹ ਪੈਸਾ ਕਿਹਨੂੰ ਜਾਂਦਾ ਸੀਗਾ? ਪੀਡੀਸੀ ਨੂੰ। ਪੀਡੀਸੀ ਕਿਹਦਾ? ਇਹਨਾਂ ਸਪੋਂਸਰਸ਼ਿਪ ਤਾਂ ਉਹੀ ਦਿੰਦੇ ਸੀ ਨਾ। ਸੋ ਇਸ ਕਰਕੇ ਵੀ ਉਹ ਅਜੇ ਤਾਂ ਤੁਹਾਡੇ ਨਾਲ ਆ, ਤੁਸੀਂ ਸਾਡੀ ਡਿਊਟੀ ਲਾਈ ਹੈ, ਅਸੀਂ ਖੜੇ ਹਾਂ ਜਿੱਥੇ ਡਿਊਟੀ ਲਾਈ। ਤੁਸੀਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਮੰਨੀ ਜਾਂਦੀ ਹੈ, ਉੱਥੇ ਫੈਸਲੇ ਹੁੰਦੇ ਨੇ, ਕਾਨੂੰਨ ਬਣਦੇ ਨੇ, ਜਦੋਂ ਵੀ ਕਿਤੇ ਕੋਈ ਡਿਬੇਟ ਹੁੰਦੀ ਹੈ। ਮੈਂ ਪੰਜਾਬ ਦਾ ਪੱਖ, ਤੁਹਾਡਾ ਪੱਖ ਰੱਖਣ 'ਚ ਕਦੇ ਕੋਈ ਗਲਤੀ ਨਹੀਂ, ਕਦੇ ਕੋਈ ਕਟਾਹੀ ਨਹੀਂ। ਇਸੇ ਕੰਮ ਤੁਸੀਂ ਮੈਨੂੰ ਭੇਜਿਆ, ਤੁਸੀਂ ਮੈਨੂੰ ਵੋਟਾਂ ਪਾ ਕੇ ਸਪੋਰਟ ਕਰਕੇ ਜਾ ਕੇ ਉੱਥੇ ਜਾ ਕੇ ਗੱਲ ਠਾ ਪਈ। ਜਿਵੇਂ ਸਰਪੰਚ ਤੁਹਾਡਾ ਪਿੰਡ ਵੱਲੋਂ ਜਾਂਦਾ ਹੈ ਥਾਣੇ 'ਚ, ਇੱਦਾਂ ਐਮ ਪੀ ਜਿਹੜਾ ਉਹ ਹਲਕੇ ਵੱਲੋਂ ਜਾਂਦਾ ਹੈ, 543 ਨੇ ਉੱਥੇ ਸਾਰੇ ਮੁਲਕ ਵੱਲੋਂ। ਆ ਤੁਹਾਨੂੰ ਇਹਨਾਂ ਨੇ ਅਕਾਲੀ ਦਲ ਦੇ ਚਮਚੇ ਜਿਹੜੇ ਦੋ ਚਾਰ ਰਹਿ ਗਏ ਪੈ ਗਿਆ, ਹੁਣ ਨਹੀਂ ਉਹ ਕਹਿੰਦੇ ਹੋਣੇ ਸਾਡੇ ਮੁੰਡਿਆਂ ਨੂੰ, ਕਿੱਥੋਂ ਜਾ ਭਗਵੰਤ ਮਾਨ ਆਇਆ ਨਹੀਂ ਹੈ, ਉਹਨੂੰ ਕਹਿੰਦੇ ਕੋਲ ਸਾਡੇ ਵਾਲਾ ਉੱਥੇ ਗਿਆ ਜਿੱਥੇ ਤੁਹਾਡੇ ਵਾਲਾ ਗਏ ਉਹਨੂੰ ਉੱਥੇ ਗਿਆ ਹੋਇਆ ਕਿ ਵੀਰ ਸਾਡੇ ਕੋਲ ਨਾਲ। ਇਸ ਨੂੰ ਪਹਿਲਾਂ ਬੋਲਿਆ ਕੋਈ? ਕੋਈ ਬੋਲਦਾ ਪਹਿਲਾਂ ਤੂੰ ਪਹਿਲਾਂ? ਨਾ, ਸੁੱਚੇ ਮੂੰਹ ਹੀ ਮੁੜੇ ਆਉਂਦੇ ਆ, ਉੱਥੇ ਬੋਲਣਾ ਕਿਤੇ ਸੌਖਾ ਹੈ? ਹੁੰਦੇ ਨਾਲੇ ਬੋਲਣੇ ਨਹੀਂ ਆਉਂਦਾ। ਮੈਂ ਤਾਂ ਹੁਣ ਤੱਕ 500 ਤੋਂ ਵੱਧ ਪਿੰਡਾਂ ਜਾ ਚੁੱਕਿਆ ਆਪਣੇ ਹਲਕੇ ਨੇ, ਰੋਜ਼ ਜਾਂਦੇ ਹਾਂ ਹਰੇਕ ਪਿੰਡ ਜਾ ਕੇ ਮੈਂ ਪੁੱਛਦਾ, ਹਜੇ ਤੱਕ ਦਾ ਜਵਾਬ ਨਾ ਜੀ ਆਇਆ ਪਿੰਡਾਂ ਵੱਲੋਂ। ਹੋ ਸਕਦਾ ਚੋਗਾ ਵਾਲੇ ਅਗਰ ਤਾਰ ਤੋੜਦੇ ਨੇ, ਮੈਂ ਤਾਂ ਜਾ ਕੇ ਪੁੱਛਦਾ ਕਿ ਮੇਰੇ ਤੋਂ ਪਹਿਲਾਂ ਕੋਈ ਜਿੱਤਿਆ ਹੋਇਆ ਐਮ ਪੀ ਤੁਹਾਡੇ ਪਿੰਡ ਆਇਆ ਹੈ? ਤੁਹਾਡਾ ਵੀ ਹੈ ਲੋੜ ਹੀ ਨਹੀਂ ਪੈਂਦੀ ਤੁਹਾਨੂੰ। ਉਹ ਕਹਿੰਦੇ ਨੇੜੇ ਜਾ ਕੇ ਪੈਸੇ ਵੰਡਾਂਗੇ, ਨਸ਼ੇ ਵੰਡਾਂਗੇ, ਜਿੱਤ ਜਾਂਗੇ। ਬਸ ਪਹਿਲਾਂ ਆਪਣੇ ਕੋਲ ਕੋਈ ਆ ਵੀ ਨਹੀਂ ਸੀ, ਇੱਕ ਨੂੰ ਹਰਾਉਂਦੇ ਦੂਜਾ ਜਿੱਤਦਾ ਆਪੇ ਆਟੋਮੈਟਿਕਲੀ। ਇਸ ਕਰਕੇ ਤੁਹਾਡੇ ਆਪਾਂ ਜਾਣ ਦੀ ਕਿਹੜੀ ਹੁਣ ਪਾਉਣਗੇ ਕਿੱਧਰ ਵੋਟਾਂ, ਹੁਣ ਪਾਉਣਗੇ ਕਿੱਧਰ? ਉਹ ਉਹਨੂੰ ਹਰਾਉਣਗੇ ਮੈਂ ਜਿਹੜਾ ਹੁਣ ਨਹੀਂ, ਹੁਣ ਤੀਜੀ ਡੰਡੀ ਪੈ ਗਈ, ਹੁਣ ਆਉਣਗੇ ਮੰਨਾਂ ਗਈ ਹੋਣੀ। ਹੁਣ ਬਸ ਚੱਲੋ ਚੱਲ ਦਿਨਾਂ ਬਾਅਦ ਦੇਖੋ ਸਹੀ ਸੀ ਇੱਥੇ ਵਾਰ ਖਾਲਸਾ ਆਵਾ ਸਾਡੇ ਪਿਆਰੇ ਆ ਦੇ ਬੁੱਝਾ ਜੀ ਜਾਂ ਚੱਲ ਜਾ ਹਰਦੇ ਨੂੰ ਤਾਂ ਨਿਕਲ ਦੋ ਫਿਰਦੇ ਨੇ ਅੱਜ ਤੱਕ ਕਰਦੇ ਇਹ ਤੁਹਾਡੇ ਪਿੰਡ ਐਮ ਪੀ ਆਇਆ ਐਮ ਐਲ ਏ ਆਇਆ ਇਹ ਤੋਂ ਪਹਿਲਾਂ ਕੋਈ ਆਇਆ ਨਹੀਂ ਹੋਊਗਾ ਟੂਰਨਾਮੈਂਟਾਂ ਵਜੇ ਕਿਤੇ ਨਾ ਕੋਈ। ਅਸੀਂ ਇਹ ਕਹਿ ਭਾਈ ਬਦਾਮ ਦਾ ਬਦਾਮਾਂ ਦਾ ਪ੍ਰਬੰਧ ਕਰਕੇ ਰੱਖਿਓ, ਜਾਂ ਦਾਖਾਂ ਖਾਵਾਂਗੇ, ਜਾਂ ਕੋਈ ਕਿਸ਼ਮਿਸ਼, ਜਾਂ ਕੋਈ ਬਹੁਤ ਜੂਸ ਮੰਗਾਉਣੇ ਨਾ। ਤਾਂ ਭਾਈ ਆ ਮੁੰਡਿਆਂ ਨੇ ਤਾਂ ਹਾਰ ਕਰੋ ਸਾਤੋਂ ਸ਼ਹੀਦਾਂ ਦੇ ਗਲਾਂ 'ਚ ਅਸੀਂ ਪਾ ਕੇ ਹਾਰ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੀ, ਇਹ ਤਾਂ ਹਾਰ ਵੀ ਨਹੀਂ ਪਾਉਂਦੇ। ਕਿਸਾਨ ਮਰੀ ਜਾਂਦਾ, ਨੌਕਰੀ ਮਿਲਦੀ ਨਹੀਂ,
ਦਲਿਤ ਗਰੀਬ ਦਾ ਟੈਡਾ ਹੋ ਜਾਂਦਾ। ਜਦੋਂ ਖੇਤੀ ਮਰਦੀ ਹੈ ਇਕੱਲਾ ਕਿਸਾਨ ਨਹੀਂ ਮਰਦਾ ਵੀਰੋ, ਨਾਲ ਖੇਤ ਮਜ਼ਦੂਰ ਵੀ ਮਰਦਾ। ਜਿਹਨਾਂ ਨੇ ਝਾੜੀ ਕਰਕੇ ਖਾਣੀ ਸੀ ਉਹ ਕਿਸੇ ਖਾਤੇ 'ਚ ਨਹੀਂ ਗਏ ਜਾਂਦੇ, ਨਾ ਦੁਕਾਨਦਾਰ ਛੋਟਾ ਮਰਦਾ। ਛੋਟੀਆਂ ਛੋਟੀਆਂ ਮੰਡੀਆਂ ਜਿਹੜੀਆਂ ਨੇ ਅਬਦੌੜ ਤਪਾ ਅਪਰਖੋ ਆ ਛੋਟੇ ਛੋਟੇ ਜਿਹੜੀਆਂ ਮੰਡੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਕੋਈ ਪੈਸੇ ਨਹੀਂ ਜੇਬ 'ਚ ਪਏ ਜਦੋਂ ਬਾਜ਼ਾਰ 'ਚ ਕੀ ਕਰਨ ਜਾਵਾਂਗੇ ਫਿਰ ਉਹ ਸੋਨੇ ਪਏ। ਸੋ ਸਾਰ ਕਲੀ ਟੁੱਟਦੀ ਹੈ। ਮੈਨੂੰ ਅੱਜ ਐਮ ਐਲ ਏ ਸਾਹਿਬ ਨੇ ਮੈਂ ਗੱਲ ਕੀਤੀ, ਮੈਂ ਕਿਹਾ ਵੀ ਪ੍ਰੋਗਰਾਮ ਰੱਖਣਾ, ਇਹ ਕਹਿੰਦਾ ਜੀ ਵੀਰਵਾਰ ਦਾ ਰੱਖ ਲਓ। ਪਰਸੋਂ ਰੱਖਿਆ ਪ੍ਰੋਗਰਾਮ, ਇਹ ਤੋਂ ਤਾਂ ਕੱਲ੍ਹ ਹੀ ਆਇਆ ਹੋ ਗਿਆ ਅਤੇ ਕਹਿੰਦੇ ਜੀ ਵੀਰਵਾਰ ਦਾ ਰੱਖ ਲਓ, ਫਾਰਮ ਨਹੀਂ ਠੀਕ ਹੈ। ਮੈਂ ਕਹਿੰਦਾ ਨਹੀਂ, ਆਪਾਂ ਰੱਖੀਏ ਸੋਮਵਾਰ ਦਾ। ਕਹਿੰਦੇ ਕੀ ਗੱਲ, ਪਰਸੋਂ ਨੂੰ ਪਸੰਦ ਕਹਿੰਦੇ ਇਕੱਠ ਕਈ ਵੀ ਲੋਕਾਂ ਨੇ ਜਾਣਾ ਹੁੰਦਾ ਪਹਿਲਾਂ ਪ੍ਰੋਗਰਾਮ ਦੱਸਦੇ ਨੇ, ਮੈਂ ਇਕੱਠ ਤਾਂ ਬਹੁਤ ਹੋਈ ਸੋਮਵਾਰ ਨੂੰ। ਕਹਿੰਦੇ ਕੀ ਗੱਲ, ਮੈਂ ਕਿਹਾ ਉੱਥੇ ਛੁੱਟੀ ਹੈ ਨਾ ਜਨਮ ਅਸ਼ਟਮੀ ਦੀ, ਮੈਨੇ ਵੀਰਵਾਰ ਨੂੰ ਰੱਖਿਆ ਉੱਥੇ ਇਕੱਠ ਘੱਟ ਹੋਊਗਾ। ਕਹਿੰਦੇ ਕੀ ਗੱਲ, ਮੈਂ ਕਿਹਾ ਫਿਰ ਘਰ ਘਰ 'ਚੋਂ ਹਰੇਕ ਘਰ 'ਚੋਂ ਤਾਂ ਇੱਕ ਬੰਦਾ ਨਾਉਣ ਦਿੱਤੇ ਜਾਂਦਾ ਹੈ, ਰਾਤ ਤੋਂ ਛੁੱਟੀ ਹੈ ਨਾ, ਮੈਂ ਸਾਰ ਤੋਂ ਸੁਭਾਅ ਹੋਊਗਾ ਰਾਤ ਬਣਾ ਕੇ ਰੱਖਿਆ ਯਾਰ, ਫਿਰ ਘਰ 'ਚੋਂ ਨੌਕਰੀ ਦੇਤੀ 2500 ਰੁਪਏ ਬੜਾ ਪ੍ਰਮੇਸ਼ਰ ਕਰਾਂਗੇ ਦੇਤੀ, ਜਿਹੜੀ ਪਹਿਲਾਂ ਲਾਉਂਦੀ ਸੀ ਉਹ ਵੀ ਖੋਲੀ। ਨਰੇਗਾ ਨਰੇਗਾ ਦੇ ਪੈਸੇ ਨਹੀਂ ਦਿੱਤੇ। ਆ ਮੱਲੀਆਂ ਨੇ ਦੱਸਿਆ ਕੱਟ ਜਿਹੜਾ ਜੀਡੀ ਰੋਡ ਤੇ 3 ਕਿਲੋਮੀਟਰ ਜਾਂ ਇੱਧਰ ਦੀ ਆਉਣਾ ਪਿਆ ਕਰੋ, ਉਹਨਾਂ ਨੂੰ ਚੌਂਕ ਚੌਂਕ ਤੇ ਬਣਾ ਲਓ ਸੜਕਾਂ। ਸਾਡੀ ਜ਼ਮੀਨ ਸਾਡੀ ਹੈ ਸਰ, ਸਾਡੀ ਜ਼ਮੀਨ ਸੜਕਾਂ ਬਣਾ ਕੇ ਸਾਨੂੰ ਹੀ ਤੋੜ ਤਾਂ ਨਾ ਹੋ ਗਿਆ, ਚਲੋ ਕੁਛ ਤਾਂ ਫੜਾ ਰਹੇ, ਉਹ ਮੈਂ ਮਾਮਲਾ ਫੜਾਊਗਾ। ਆ ਚੰਨਣਾ ਤੱਕ ਭੋਖਰੇ ਤੋਂ ਚੰਨਣਾ ਵੀ ਪ੍ਰਧਾਨ ਮੰਤਰੀ ਜੋ ਨੇ ਸੜਕ ਪਾਈ ਚਾਹੀਦੀ ਸੀ, ਹੁਣ ਤੱਕ ਇੱਕ ਹਾਈਵੇ ਤੋਂ ਦੂਜੇ ਹਾਈਵੇ ਨੂੰ ਜੋੜਨ ਵਾਲੀ ਇਹਨੂੰ ਪਹਿਲ ਦਿੱਤੀ ਜਾਂਦੀ, ਉਹ ਵੀ ਉਹਨਾਂ ਨੇ ਇਸ ਵਾਰ ਦਿੱਤਾ। ਮੈਂ ਗੱਲ ਕਰ ਲਈ ਸੀ, ਤੁਹਾਡੇ ਪਿੰਡ ਵਾਲੇ ਵੱਲੋਂ ਮੰਗਾਂ ਆਈਆਂ ਨੇ, ਸ਼ੈਡ ਬਣਾਉਣੇ ਇੱਕ ਤਾਂ ਖੂਹ 'ਤੇ ਇੱਕ ਸ਼ਹੀਦਾਂ ਦੇ ਪੁੱਤ 'ਤੇ। ਮੈਂ ਸਰਪੰਚ ਸਾਹਿਬ ਨੂੰ ਕਿਹਾ ਇਹ ਮਤਾ ਬਣਾ ਦਿਓ, ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਆਰ ਓ ਉਹ ਹੈਡਮਾਸਟਰ ਸਾਹਿਬ ਤੋਂ ਮਤਾ ਪਵਾ ਕੇ ਦਿਓ, ਅਤੇ ਇੱਕ ਬੈਂਚ ਨੇ ਤੁਹਾਡੇ 20 ਬੈਂਚ ਜਿਹੜੇ ਨੇ ਉਹ ਇਹ ਵੀ ਬੱਚੀ ਸਾਹਿਬ ਮਤਲਬ ਲਿਖ ਦਿਓ ਕਿ ਤੁਹਾਡੇ ਕੋਲ ਐਸੇ ਮਹੀਨੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਬੱਚਿਆਂ ਇੱਕ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਕੋਲ ਆ ਜਾਣਗੇ, ਅਸੀਂ ਉਹ ਵੀ ਅਨਾਊਂਸ ਕਰਦੇ ਹਾਂ ਜਿਹੜੇ ਅਸੀਂ ਦੇ ਸਕਦੇ ਹਾਂ। ਅਸੀਂ 3 ਸੇਵਰਾਂ ਵਾਂਗੂ ਆਏ ਨੇ, ਉਹ ਚੱਕ ਦਾਂਗਾ ਕਰ ਦਾਂਗੇ, ਚੰਦ ਨੂੰ ਪੁਲ ਬਣਾ ਲੈਂਗੇ, ਨਾ ਉਹ ਕੰਮ ਕੀਤਾ ਜੋ ਕੰਮ ਸਭ ਤੋਂ ਹੋ ਸਕਦਾ ਉਹ ਕਰਦੇ। ਤੁਸੀਂ ਇਹ ਦੇਖ ਲੈਂਦੇ ਹਾਲਤ, ਮੈਂ ਛੋਟਾ ਜਿਹਾ ਹੁੰਦਾ ਵੀ ਸਾਡੇ ਪਿੰਡ ਟੂਰਨਾਮੈਂਟ ਕਰਾ ਲਿਆ, ਸਾਡਾ ਪਿੰਡ ਉਸ ਵੇਲੇ ਸਨਾਮ ਵਿਧਾਨ ਸਭਾ ਚੱਲਦਾ ਸੀ, ਹੁਣ ਤਾਂ ਅੱਜਕੱਲ੍ਹ ਦਾ ਦਿਲ ਵਿੱਚ ਪਾਤਾ ਕੀ ਸਭਾ ਲੈ ਲੈ ਜਾਂਦਾ ਸੀ। ਸਾਡੇ ਪਿੰਡ ਦੇ ਸ਼ਿਵੀ ਸਾਹਿਬ ਵੀ ਪੜ੍ਹਦਾ ਸੀ, ਸਾਡੇ ਪਿੰਡ ਦੇ ਕਲੱਬ ਵਾਲੇ ਉਹਨਾਂ ਨੇ ਸਹਿਮੰਗ ਪੱਤਾ ਰੱਖਣਾ ਹੈ, ਮਹੱਤਵ ਦੇ ਮੁੰਡੇ ਤੋਂ ਲਿਖਾ ਲਓ, ਉਹਦੀ ਲਿਖਾਈ ਵਧੀਆ, ਮੇਰੇ ਬਾਪੂ ਦੀ ਮਹੱਤਵ ਸੀ ਮੇਰੇ ਕੋਲ ਆ ਗਏ। ਸਾਡੇ ਪਿੰਡ ਦੀ ਚੋਆ ਲੰਘਦਾ ਉਹਦੇ 'ਤੇ ਪੁੱਲ ਨਹੀਂ ਹੈਗਾ, ਤਾਂ ਸਾਡੇ ਪਿੰਡ ਜੇ ਬੱਸ ਆਊਗੀ ਤਾਂ ਵਾਪਸ ਜਾਣਾ ਪੈਂਦਾ, ਫਿਰ ਕੋਈ ਦੂਜੇ ਪਾਸੇ ਕੋਲਾ ਲਵਾਉਣੇ ਧਰਮ ਕਰਿਆ ਤੱਕ ਜਾਣਾ। ਉਹ ਪੁੱਲ 'ਤੇ ਬੜੀ ਪੱਟੀ ਬਣ ਸੀ, ਮੈਨੂੰ ਕਹਿੰਦੇ ਜੀ ਲਿਖ ਦੇ, ਮੈਂ ਲਿਖਤਾ ਮੰਗਾ ਲਿਖ ਦੇ, ਮੈਂ ਕੀ ਲਿਖਾਂਗੇ ਸਭ ਤੋਂ ਪਹਿਲਾਂ ਲਿਖਦੇ ਨਾਲੇ ਉੱਤੇ ਪੁੱਲ ਬਣਾਇਆ ਜਾਵੇ, ਮੈਂ ਲਿਖਤਾ। ਸਾਡੇ ਮੈਂ ਤਾਂ ਨਹੀਂ ਮੈਂਬਰ ਨੇ ਪਾਤਾ 3 ਸਿਲੰਡਰ, ਤੁਸੀਂ ਸਾਡੇ ਨਾਲ ਬਹੁਤ ਸ਼ਾਇਦ ਮੰਗਿਆ ਤਾਂ ਪੂਜ ਕਰ ਦੇਣਗੇ, ਪਾਣੀਆਂ ਵੱਜ ਗਈਆਂ। ਅਗਲੇ ਸਾਲ ਫਿਰ ਟੂਰਨਾਮੈਂਟ, ਫਿਰ ਮੇਰੇ ਕੋਲ ਲਿਖਾਉਣ ਆ ਗਏ, ਵਧੀਆ ਕੀ ਕੀ ਲਿਖਾਂ ਮੰਗਾ, ਫਿਰ ਮੈਂ ਧੋ ਗਏ ਮੈਂ ਫੇਰ ਲਿਖਤੀ, ਤਾਂ ਫੇਰ ਪੜ੍ਹਤੀ ਤੀਹ ਸਿਰ ਫੇਰ ਤਾਲੀਆਂ ਮਰਵਾਤੀਆਂ, ਲੋ ਜੀ ਮੈਂ ਹਰੇਕ ਸਾਲ ਲਿਖੂੰਗਾ ਤਾਂ ਨਾ ਪੜੂੰਗਾ 3 ਸਾਲ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਗੱਲ ਆ ਗਈ 2010, ਮੈਂ ਉਦੋਂ ਰਾਜਨੀਤੀ 'ਚ ਨਹੀਂ ਸੀ, ਮੈਂ ਕਲਾਕਾਰ ਬਣ ਗਿਆ ਸੀ 2010 'ਚ। ਪਿੰਡ ਦੇ ਕਲੱਬ ਵਾਲੇ ਨੇ ਮੈਨੂੰ ਪ੍ਰਧਾਨ ਬਣਾਤਾ ਕਲੱਬ ਦਾ, ਕਹਿੰਦੇ 2-3 ਕਲੱਬ ਜੇ ਬਣ ਗਏ ਫੁੱਟ ਜੀ ਪੈ ਗਈ, ਹੁਣ ਛੋਟੇ ਛੋਟੇ ਟੂਰਨਾਮੈਂਟ ਜੇ ਕਰਾਉਣ ਲੱਗ ਗਏ, ਕਿੰਨੇ ਜਣੇ ਇਕੱਠੇ ਕਰੋ ਜਾਂ 3 ਕਲੱਬਾਂ ਨੂੰ ਇਕੱਠੇ ਜੀ ਇੱਕ ਟੂਰਨਾਮੈਂਟ ਕਰਾਓ ਵੱਡਾ, ਅਸੀਂ ਕਰ ਲਏ ਮੇਰੇ ਨਾਲ ਇਕੱਠੇ ਹੋ ਗਏ ਉਹਨਾਂ ਨੇ ਰੱਖ ਲਿਆ ਟੂਰਨਾਮੈਂਟ ਦਾ ਦੱਸ, ਪਹਿਲਾਂ ਤਾਂ ਦੂਜਾ ਤਾਂ ਹੋ ਗਿਆ, ਦੂਜੇ ਦਿਨ ਹੱਥ ਰਹੇ ਜੇ ਮੈਂ ਕਲੱਬਾਂ ਨੂੰ ਪੁੱਛਣਾ ਕੱਲ੍ਹ ਨੂੰ ਮੁੱਖ ਪ੍ਰਧਾਨ ਕੌਣ ਹੈ, ਮੇਰੇ ਸੁਰੇਸ਼ ਹਕੀਮ ਸਾਹਿਬ ਰਾਜ ਸਭਾ ਮੈਂਬਰ, ਮੈਂ ਕਿਹਾ ਵੈਰੀ ਗੁੱਡ ਯਾਰ, ਅਤੇ ਮੰਗਾ ਲਿਖਣੇ ਤੁਹਾਨੂੰ ਤਾਂ ਪਿਆਰ ਹੈ, ਮੈਂ ਕਿਹਾ ਮੈਨੂੰ ਤਾਂ ਪੁੱਛ ਲੈਂਦੇ ਪ੍ਰਧਾਨ ਆ ਮੈਂ
ਠੀਕ ਹੀ ਮੰਗਾਂ ਇੱਕ ਤਾਂ ਪ੍ਰਧਾਨ ਜੀ ਹੋ ਰਹੀ ਹੈ ਜਿਹੜੀ 26 ਸਾਲ ਤੋਂ ਲਿਖੀ ਜਾਂਦੇ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ ਤੁਸੀਂ ਦੇਖੋ ਸੰਯੋਗ ਕੁਦਰਤ ਕਿੱਡੀ ਬਲਵਾਨ ਹੈ ਮੈਂ 26 ਸਾਲ ਲਿਖੀ ਗਿਆ ਤੇ ਨਾਲੇ ਉੱਤੇ ਪੁਲ ਬਣਾਇਆ ਜਾਵੇ ਨਹੀਂ ਬਣਿਆ ਪਰਮਾਤਮਾ ਵੱਲੋਂ ਤੁਹਾਡੇ ਅਸ਼ੀਰਵਾਦ ਨਾਲ ਐਮਪੀ ਬਣਿਆ ਉਸ ਤੋਂ ਬਾਅਦ ਮੈਂ ਡੀਸੀ ਨੂੰ ਲਿਖਿਆ ਫਿਰ ਦੁਬਾਰੇ ਮੈਨੂੰ ਤੇ ਮੁਸਲਮਾਨ ਭਾਈਚਾਰੇ ਦੀ ਜਿਹੜੀ ਮਸੀਤ ਹੈ ਉਹਦੀ ਮੁਰੰਮਤ ਵਾਸਤੇ ਜਿੰਨਾ ਕਰਤਾ ਕੰਮ ਕਰਦੇ ਨੇ ਨਹੀਂ ਤਾਂ ਮੈਂ ਵੀ ਕਹਿੰਦਾ ਫੜਾ ਦੋ ਪੀਏ ਨੂੰ ਮੁੜ ਕੇ ਪੀਏ ਕਿਹੜੇ ਮਾਰੀ ਦਿੰਦੇ ਕੋਈ ਪੈ ਇਸ ਕਰਕੇ ਵੀ ਤੁਹਾਡੇ ਨਾਲ ਤੁਹਾਡੇ ਵਰਗੇ ਅਸੀਂ ਕੋਈ ਗੱਲ ਨਹੀਂ ਦੇਖਦੇ ਕੋਈ ਸਾਡੀ ਨਹੀਂ ਦੇਖਦੇ ਅਜਿਹਾ ਕਿਉਂਕਿ ਹੁਣ ਇਹਨਾਂ ਨੂੰ ਕੀ ਪਤਾ ਤੁਹਾਡੇ ਕੈਪਟਨ ਸਾਹਿਬ ਨੂੰ ਚਿੱਠੀ ਮੱਕੀ ਦੇਖ ਕੇ ਕੀ ਦੱਸਿਆ ਉਹਨੂੰ ਕੀ ਪਤਾ ਹੁਣ ਕੀ ਹੁੰਦਾ ਉਹ ਕਹਿੰਦੇ ਰਾਜੇ ਕਰਨਾ ਜਾਣਾ ਵੀ ਕਿਹਾ ਉਹ ਤਾਂ ਪਤਾ ਲੱਗੇ ਕਹਿੰਦੇ ਬੜੇ ਨੇ ਚੱਕੇ ਹੋਣ ਦਾ ਪਤਾ ਲੱਗੇ ਕਹਿੰਦੇ ਬੜੇ ਨੇ ਸਵਾਦ ਘੋਲੇ ਹੋਣ ਦਾ ਪਤਾ ਲੱਗੇ ਵੀ ਕੀ ਹੁੰਦਾ ਹੈ ਕਿਵੇਂ ਹੁੰਦਾ ਉਹ ਕੋਈ ਸ਼ਹਿਰ ਕੈਪਟਨ ਅਮਰਿੰਦਰ ਵਰਗਾ ਕੋਈ ਰਾਜਾ ਕੋਈ ਸ਼ਹਿਰ ਚ ਰਹਿਣ ਵਾਲਾ ਖੇਤੀ ਮੰਤਰੀ ਬਣਾਤਾ ਉਹ ਗੰਨੇ ਵਾਲੇ ਚਲੇ ਗਏ ਗੰਨੇ ਦੀ ਫਸਲ ਨੂੰ ਬਹੁਤ ਨੁਕਸਾਨ ਹੋ ਗਿਆ ਜੀ ਮੇਲਾ ਪੈਸੇ ਦਾ ਬਣਿਆ ਉਹ ਕਹਿੰਦਾ ਹਾਂ ਗੰਨਾ ਤਾਂ ਬੀਜ ਲਿਜਾਈ ਰੁੱਕ ਗਿਆ ਪਤਾ ਲੱਗੇ ਬੀਜ ਲਈ ਔਖੀ ਹੈ ਮੈਨੂੰ ਤਾਂ ਨੀ ਪਤਾ ਪਹਿਲਾਂ ਗੁੜ ਲਿਆਉਣਾ ਪੈਂਦਾ ਫਿਰ ਕਿਹੜੇ ਗਲੀਆਂ ਕਰ